लो भाई दोस्तों, अज आप पहुँच गए पिंड कोकरी फूला सिंह दे विच, जिला मोगा, बाई रमनदीप दे घरे। दोस्तों बाई जी दोने लत्तां तों बचपन तों ही पाज ने। घर विच अत दी गरीबी है ते छोटे जे घर विच अपने बिरध माता पिता दा सहारा बन के मसां गुजारा करके आपदे माता जी दे नाल किसी दे घरे गोहा कूड़ा करके दिहाड़ी करके पेट पालदा घर चलाउंदा, जिवें आपां कह दईए भई बहुत औखा। बाई दा तुसीं हौसला देखो भी किड्डा हौसला, अपनी दोने लत्तां तों पाज होण करके भी अपने माता जी दे नाल कम ते जांदा ते घर दा गुजारा करदा। ते जिहड़े घरे विचारा बाई बैठा वह भी सरकार दीआं दित्तीआं होईआं कलोनियां दी जगह ते बैठा, आपदा बाई कोल घर भी है नहीं। तो दोस्तों भाई इहे जे गरीब बंदे की मदद करना हैल्प करना अपने सारिआं दा फर्ज़ ही बनता। जो किसी सज्जन वीर ने भी मैं यही कहना भी वीर की हैल्प करनी होवे किसी भी तरह की पैसे दे के जां किवें भी, बाई जी ने सीधा कंटैक्ट कर लियो, नंबर भी आपां देता ते बाई जी एड्रैस भी दसणगे गाह। बाई जी ने आपां रमनदीप बाई नाल गल्लां भी करांगे ते आपां जिहड़ियां गल्लां कुछ कु पहलां सांझियां करनियां सी मैं उह तुहाडे नाल कीतियां। बाई जी नाल आपां गल्लबात करदे हां ते बाई जी एड्रैस दसणगे, फोन नंबर उत्ते चल रिहा, तुसीं सीधा ही बाई जी नूं फोन ला लेना। जो तुहाडी इच्छा बाई जी की आपां हैल्प करांगे, वध तों वध वीडियो शेयर भी करनी है वी बाई जी की हैल्प हो सके। तो बाकी जो तुसीं बाई जी दीआं गल्लां सुणोगे उदों देखियो बई मतलब दिल खिचवीआं गल्लां कीतीआं बाई ने, भला कीतीआं थोड़ीआं पर बहुत वधिया कीतीआं। आ जाओ फिर आपां ज्यादा समां नहीं खराब करना, आपां बाई जी नाल गल्लां बातां करदे हां ते पुछदे हां बाई जी दा मतलब किवें चलदा, की करदे आ बाई जी, कम किवें आ किवें नहीं। आ जाओ फिर। हाँ जी, सत श्रीकाल दर्शको, आ जाओ हुण आपां बाई रमनदीप नाल गल्लां बातां कर दें। सब तो पहला बाई सत श्रीकाल। सत श्रीकाल वीर जी। तो बाई जी जिवें हुण आपां कंडीशन देखी है घर दी बई मीडियम जी बई सही नहीं गी। हाँ जी, फिर गुजारा किवें चलदा अपना? बस आई वीर दिहाड़ी दप्पा करके, तैनूं पता ही है माता घर दा कम करदी किसी दे। हाँ जी, जिमीदारां दे कम करदे। ठीक है जी, उहदे नाल घर दे हालात चलदे आ। ते तुसीं वी नाल कम करदे फिर? हाँ जी वीर जी। ते ठीक है, ते घरे फिर तुसीं ਤੁਹਾਡੇ ਮੰਮਾ ਮਦਰ ਤੇ ਤੁਸੀਂ ਦੋ ਜਾਣੇ? ਹਾਂਜੀ ਹਾਂਜੀ ਵੀਰ ਜੀ, ਅਸੀਂ ਦੋਨੇ ਜਾਣੇ। ਤੇ ਫਾਦਰ ਤੁਹਾਡੇ? ਫਾਦਰ ਹੈਗੇ ਉਹਨਾਂ ਦੀ ਕੋ ਮਤਲਬ ਉਹ ਛੋਟੇ ਭਰਾ ਨਾਲ ਰਹਿੰਦੇ। ਠੀਕ ਹੈ, ਛੋਟੇ ਭਰਾ ਨਾਲ ਰਹਿੰਦੇ। ਹਾਂਜੀ ਹਾਂਜੀ। ਠੀਕ ਹੈ, ਤੇ ਬਾਈ ਜੀ ਫਿਰ ਜਿਵੇਂ ਤੁਸੀਂ ਹੁਣ ਦੋਨੇ ਲੱਤਾਂ ਤੋਂ ਪਾਏ ਜੋ? ਹਾਂਜੀ ਵੀਰ ਜੀ। ਤੇ ਫਿਰ ਜਿਹੜਾ ਉਹ ਟ੍ਰਾਈਸਾਈਕਲ ਜਿਵੇਂ ਤੁਸੀਂ ਦੱਸਿਓ ਕਿਸੇ ਮੇਰੇ ਵੀਰ ਭਰਾ ਨੇ ਤੁਹਾਨੂੰ ਵੀ ਮਤਲਬ ਸੇਵਾ ਵਜੋਂ ਦਾਨ ਕੀਤਾ? ਹਾਂਜੀ ਹਾਂਜੀ ਵੀਰ। ਠੀਕ ਹੈ, ਤੇ ਬਈ ਬਈ ਕੋਈ ਜੋਬ ਦੀ ਕੋਸ਼ਿਸ਼ ਨਹੀਂ ਕੀਤੀ? ਕੋਸ਼ਿਸ਼ ਤਾਂ ਵੀਰੇ ਕੀਤੀ ਆ, ਪਰ ਤੈਨੂੰ ਪਤਾ ਵਾ ਕਿੱਥੇ ਅੱਜ ਕੱਲ੍ਹ ਸਿਫਾਰਿਸ਼ਾਂ ਚੱਲਦੀਆਂ ਵਾ, ਨਹੀਂ ਇਹ ਚੀਜ਼ਾਂ ਮਿਲਦੀਆਂ। ਸਹੀ ਗੱਲ ਹੈ, ਇੱਕ ਸਟੱਡੀ ਵੀ ਨਹੀਂ ਹੋਈ ਕਰਦੇ, ਹਾਲਾਤ ਮਾੜੇ ਕਰਕੇ ਸਟੱਡੀ ਵੀ ਨਹੀਂ ਕਰ ਸਕੇ। ਠੀਕ ਹੈ, ਇੰਨੀ ਕੰਡੀਸ਼ਨ ਮਾੜੀ ਸੀਗੀ ਪਹਿਲਾਂ ਹੀ। ਠੀਕ, ਅਤੇ ਫਿਰ ਚਲੋ ਮਹਾਰਾਜ ਦੀ ਕਿਰਪਾ ਨਾਲ ਥੋੜ੍ਹਾ ਘਣਾ ਘਰ ਦੇ ਹਾਲਾਤ ਚੰਗੇ ਹੁੰਦੇ ਜਾਂਦੇ। ਹੌਲੀ ਹੌਲੀ। ਹਾਂਜੀ ਹਾਂਜੀ ਵੀਰੇ। ਅਤੇ ਫਿਰ ਇਹ ਜਿਹੜੇ ਬਾਈ ਜੀ ਤੁਸੀਂ ਮਕਾਨ 'ਚ ਰਹਿੰਦੇ ਹੋ, ਇਹ ਆਪਦਾ ਜਾਂ ਕਿਵੇਂ ਮਤਲਬ? ਇਹ ਸਰਕਾਰੀ ਮਿਲਿਆ ਸੀ ਵੀਰੇ, ਸਰਕਾਰ ਵੱਲੋਂ ਕਲੋਨੀ ਦਿੱਤੀ ਗਈ। ਠੀਕ ਹੈ ਜੀ, ਉੱਥੇ ਰਹਿੰਦੇ ਹੋ? ਹਾਂਜੀ ਹਾਂਜੀ ਵਿੱਚ। ਬਈ ਸ਼ੁਰੂ ਤੋਂ ਇੱਥੇ? ਹਾਂਜੀ ਹਾਂਜੀ ਵੀਰੇ, ਇੱਥੇ ਆਪਣੀ ਜਗ੍ਹਾ ਸੀ ਪਹਿਲਾਂ ਪਿੰਡ, ਉੱਥੋਂ ਵੇਚ ਕੇ ਇੱਥੇ ਆ ਗਏ ਸੀ। ਬਈ ਨਿੱਕੇ ਹੁੰਦੇ ਤੋਂ ਇੱਥੇ? ਹਾਂਜੀ ਹਾਂਜੀ। ਬਈ ਪਹਿਲਾਂ ਪਿੰਡ 'ਚ ਸੀ, ਬਾਅਦ 'ਚ ਇੱਥੇ? ਬਾਅਦ 'ਚ ਇੱਥੇ ਆਏ, ਬਾਹਰ ਪਹਿਲਾਂ ਪਿੰਡ ਰਹਿੰਦੇ ਹੁੰਦੇ ਸੀ, ਉੱਥੇ ਸੀਗੇ ਆਪਣੇ ਕੋਲ 5 ਕਮਰਲੇ ਜਗ੍ਹਾ। ਠੀਕ ਹੈ, ਅਤੇ ਦੇਖੀ ਚਲੋ ਦੋਸਤੋ ਵੀ ਤੁਸੀਂ ਬਾਈ ਜੀ ਦੀਆਂ ਗੱਲਾਂ ਸੁਣੀ ਜਾਂਦੇ ਹੋ ਵੀ ਬਾਈ ਜੀ ਦੀ ਕੀ ਕੰਡੀਸ਼ਨ ਆ ਘਰ ਦੀ, ਉਹ ਵੀ ਸੀਨ ਨਾਲ ਦੀ ਨਾਲ ਚੱਲੀ ਹੋਈ ਜਾਂਦੇ ਆ। ਅਤੇ ਬਾਈ ਜੀ ਤੁਹਾਡਾ ਸਹੀ ਐਡਰੈਸ ਅਤੇ ਫੋਨ ਨੰਬਰ ਦੋਨੇ ਦੱਸ ਦਿਓ ਵੀ ਜੇ ਕਿਸੇ ਮੇਰੇ ਵੀਰ ਭਰਾ ਨੇ ਹੈਲਪ ਕਰਨੀ ਹੋਵੇ ਤੁਹਾਡੇ ਤਾਂ ਕਿਵੇਂ ਪਹੁੰਚੂਗਾ, ਵੀ ਕਿਵੇਂ ਪਹੁੰਚਾ ਸਕੇ ਕੋਈ ਚੀਜ਼? ਵੀਰੇ ਆਪਣਾ ਪਿੰਡ ਕੋਕਰੀ ਫੁਲਾ। ਹਾਂਜੀ। ਨਾਮ ਰਮਨਦੀਪ ਸਿੰਘ। ਹਾਂਜੀ। ਆਪਣਾ ਮੋਬਾਈਲ ਨੰਬਰ 98142 7703। 98142 7703। ਇਹ ਦੋਸਤ ਉੱਤੇ ਵੀ ਚੱਲ ਰਿਹਾ ਸਕਰੀਨ 'ਤੇ ਬਈ ਮੇਰੇ ਤਾਂ ਹੀ ਵੀ ਮੈਨੂੰ ਵਿੱਚ ਲੈਣ ਦੀ ਕੋਈ ਲੋੜ ਨਹੀਂ, ਮੈਨੂੰ ਫੋਨ ਨਾ ਕਰਿਓ ਜਾਂ ਆਪਾਂ ਕਮੈਂਟ ਨਹੀਂ ਕਰਨਾ, ਵੀ ਸਿੱਧਾ ਬਾਈ ਜੀ ਨੂੰ ਫੋਨ ਲਾ ਲਿਓ ਅਤੇ ਜਾਂ ਬਾਈ ਜੀ ਕੋਲ ਆ ਜਾਓ। ਸਹੀ ਹੈ ਵੀਰ ਜੀ। ਅਤੇ ਕਲੋਨੀ 'ਚ ਆ ਕੇ ਪੁੱਛ ਲਿਓ ਵੀ ਬਾਈ ਰਮਨਦੀਪ ਦਾ ਘਰ ਕਿੱਥੇ ਆ, ਕਿਵੇਂ ਆ ਕਿਵੇਂ ਨਹੀਂ, ਸਾਰਾ ਐਡਰੈਸ ਬਾਈ ਤੁਹਾਨੂੰ ਦੱਸ ਦੇਣਗੇ ਆਸ ਪਾਸ ਦੇ ਗਵਾਂਢੀ, ਹੈ ਨਾ ਬਾਈ ਜੀ? ਹਾਂਜੀ ਵੀਰ ਜੀ। ਅਤੇ ਬਾਈ ਜੀ ਕੋਲ ਆ ਜਾਓ, ਅਤੇ ਮੈਂ ਦੂਜੀ ਗੱਲ ਇਹ ਕਹਿੰਦਾ ਬਈ ਬਾਈ ਜੀ ਦੀ ਜਿੰਨੀ ਹੋ ਸਕੇ ਉਨੀ ਹੈਲਪ ਕਰਿਓ, ਅਤੇ ਵੀਡੀਓ ਸ਼ੇਅਰ ਵੀ ਕਰਨੀ ਆ ਤੁਸੀਂ, ਇਹ ਤੁਹਾਡਾ ਕੰਮ ਆ ਸ਼ੇਅਰ ਕਰਨ ਵਾਲਾ, ਵੀ ਜਿਹੜੇ ਮੇਰੇ ਵੀਰ ਭਰਾ ਦੇਖ ਰਹੇ ਉਹ ਅੱਗੇ ਵੀ ਸ਼ੇਅਰ ਕਰਨ ਤਾਂ ਕਿ ਬਾਈ ਜੀ ਦੀ ਹੈਲਪ ਹੋ ਸਕੇ। ਹਾਂਜੀ ਹਾਂਜੀ, ਇਹ ਤਾਂ ਵੀਰੇ। ਅਤੇ ਬਾਈ ਜੀ ਜਿਵੇਂ ਹੁਣ ਸਟੱਡੀ ਜਿਵੇਂ ਤੁਸੀਂ ਦੱਸਿਆ ਕਰ ਨਹੀਂ ਸਕੇ? ਹਾਂਜੀ ਵੀਰੇ, ਘਰ ਦੀ ਕੰਡੀਸ਼ਨ ਕਰਕੇ ਨਹੀਂ ਸਟੱਡੀ ਹੋ ਸਕੀ, ਹੋ ਨਹੀਂ ਸਕੀ। ਹਾਂ, ਪੜ੍ਹਾ ਨਹੀਂ ਸਕੇ ਘਰ ਦੇ, ਵੀ ਹਾਲਾਤ ਵਾਲੇ ਮਾੜੇ ਸੀ ਉਦੋਂ। ਕਿਉਂਕਿ ਮੇਰੇ 'ਤੇ ਪੈਸਾ ਬਹੁਤ ਲੱਗ ਗਿਆ ਸੀਗਾ ਜਦੋਂ ਮਤਲਬ ਮੈਨੂੰ ਪੋਲੀਆ ਹੋਇਆ। ਠੀਕ ਹੈ ਜੀ। ਉਦੋਂ ਮਾਲਾ ਘਰ ਦੀ ਉਦੋਂ ਵੀ ਜ਼ਿਆਦਾ ਮੰਦੇ ਹਾਲਾਤ ਹੋ ਗਏ ਸੀਗੇ। ਬਈ ਪੋਲੀਆ ਵੀ ਹੋ ਗਿਆ? ਹਾਂਜੀ ਹਾਂਜੀ ਵੀਰੇ। ਠੀਕ ਹੈ। ਪਹਿਲਾਂ ਮਤਲਬ ਬਚਪਨ ਤੋਂ ਹੀ ਹੋ ਗਿਆ ਸੀ, ਸਾਲ ਡੇਢ ਸਾਲ ਦਾ ਸੀਗਾ ਮੈਂ, ਉਦੋਂ ਮਤਲਬ ਇੱਦਾਂ ਦੀ ਕੰਡੀਸ਼ਨ ਹੋ ਗਈ।
ਘਰ ਦਿਆਂ ਨੇ ਪੈਸਾ ਜਿੰਨਾ ਸੀਗਾ ਸਾਰਾ ਮੇਰੇ ਤੇ ਲਾਤਾ। ਜਿੰਨਾ ਬਚਾਇਆ ਸੀ ਸੇਵ ਹਾਂ ਕੀਤਾ ਸੀ ਤੁਹਾਡੇ ਤੇ ਲੱਗ ਉਹ ਗਿਆ, ਸਾਰਾ ਮੇਰੇ ਤੇ ਲੱਗ ਗਿਆ। ਬਈ ਮੇਰੇ ਵੱਡੇ ਬ੍ਰਦਰ ਦੇ ਵੀ ਮੰਨ ਲਓ 1 ਲੱਖ ਨੂੰ ਪੋਲੀ ਆ, ਠੀਕ ਹੈ ਜੀ, ਉਹਨਾਂ ਦੀ ਵੀ ਮਤਲਬ ਹੈਂਡੀਕੈਪ ਹੀ ਉਹ ਵੀ। ਹਾਂਜੀ, ਐਂ ਕਰਕੇ ਹਾਲਾਤ ਬਾਹਲੇ ਮੰਦੇ ਹੋ ਗਏ ਸੀ ਘਰ ਦੇ, ਤਾਂ ਕਰਕੇ ਵੀ ਮਤਲਬ ਹਾਂ ਸਟੱਡੀ ਨਹੀਂ। ਹਾਂਜੀ, ਘਰ ਦੀ ਨਾ ਕੰਡੀਸ਼ਨ ਵੀ ਸਟੱਡੀ, ਹੁਣ ਹਾਂ ਨਾ ਸਟੀਜੀ ਨਾ ਤਾਂ ਸਟੱਡੀ ਹੋਈ ਨਾ ਘਰ ਦੇ ਹਾਲਾਤ ਵਧੀਆ ਸੁਧਾਰੇ ਗਏ। ਹੁਣ ਵੀ ਤੁਸੀਂ ਦੇਖ ਰਹੇ ਹੋ ਕੰਡੀਸ਼ਨ ਕਿੱਦਾਂ ਦੀ ਹੈ। ਸਹੀ ਗੱਲ ਹੈ, ਤੇ ਮਤਲਬ ਵੀ ਹੌਲੀ ਹੌਲੀ ਕੰਮ ਕਰਕੇ ਵੀ ਤੁਸੀਂ ਤੇ ਤੁਸੀਂ ਮਦਰ ਤੁਹਾਡੇ ਵੀ ਗਰੋਥ ਕਰ ਰਹੇ ਹੋ ਹੌਲੀ ਹੌਲੀ। ਹਾਂਜੀ ਹਾਂਜੀ ਵੀਰੇ, ਇਹੀ ਹੈ ਬਸ, ਵੀ ਗੁਜ਼ਾਰਾ ਹੋਈ ਜਾਂਦਾ, ਦੋ ਟਾਈਮ ਰੋਟੀ ਮਿਲੀ ਜਾਂਦੀ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ। ਚਲੋ ਕੋਈ ਨਹੀਂ ਬਾਈ ਜੀ, ਆਪਾਂ ਵੀਡੀਓ ਬਣਾ ਲਈਏ, ਸੁਨੇਹਾ ਆਪਾਂ ਸਾਰੇ ਵੀਰਾਂ ਨੂੰ ਦਿੱਤਾ ਬਈ ਕੋਈ ਨਾ ਵੀਰ ਤਾਂ ਕੋਈ ਤਾਂ ਹੋਊਗਾ ਜਿਹੜੀ ਤੁਹਾਡੀ ਮਦਦ ਕਰੂ, ਹੈਲਪ ਕਰੂਗਾ। ਹਾਂਜੀ ਹਾਂਜੀ ਵੀਰੇ, ਧੰਨਵਾਦ ਬਹੁਤ ਤੁਹਾਡਾ ਆ ਜਿਨ੍ਹਾਂ ਨੇ ਤੁਸੀਂ ਇਹ ਉਪਰਾਲਾ ਕੀਤਾ ਸਾਡੇ ਲਈ। ਹਾਂਜੀ, ਮੇਰੀ ਖਾਤਰ ਤੁਸੀਂ ਸਪੈਸ਼ਲਿਸਟ ਤੇ ਆਏ ਆ। ਹਾਂਜੀ, ਜਿਹੜੇ ਵੀਰਾਂ ਨੇ ਧੰਨਵਾਦ ਕਰਨਾ ਆਪਾਂ ਉਹਨਾਂ ਦਾ ਸ਼ੁਕਰੀਆ ਅਦਾ ਕਰਾਂਗੇ। ਹਾਂਜੀ, ਤੇ ਇਹੀ ਹੈ ਦਰਸ਼ਕੋ, ਅੱਜ ਦੀ ਵੀਡੀਓ ਥੋੜ੍ਹੀ ਛੋਟੀ ਸੀ ਪਰ ਮੈਂ ਬਹੁਤ ਦਿਨਾਂ ਦਾ ਦੇਖ ਰਿਹਾ ਸੀ ਬਾਈ ਰਮਨਦੀਪ ਦੀ ਵੀਡੀਓ ਬਣਾਉਣੀ ਆ, ਅਤੇ ਵੀਡੀਓ ਕੋਈ ਨਾ ਛੋਟੀ ਹੈ ਪਰ ਮੈਂ ਇਹ ਸੁਨੇਹਾ ਦਿੱਤਾ ਵੀ ਸਾਰਿਆਂ ਨੂੰ ਬਾਈ ਜੀ ਕੋਲ ਜ਼ਰੂਰ ਪਹੁੰਚਿਓ, ਬਾਈ ਜੀ ਦੀ ਹੈਲਪ ਕਰਿਓ, ਕਿਉਂਕਿ ਬਾਈ ਜੀ ਬਹੁਤ ਮਾੜੇ ਹਾਲਾਤਾਂ 'ਚ ਗੁਜ਼ਰ ਰਹੇ ਨੇ। ਬਈ ਘਰ ਰੋਟੀ ਪੱਕਣ ਲਈ ਮਸਾਂ ਪੈਸੇ ਇਕੱਠੇ ਹੁੰਦੇ ਨੇ ਬਾਈ ਜੀ ਕੋਲ, ਅਤੇ ਬਾਈ ਜੀ ਦੀ ਹੈਲਪ ਕਰਿਓ, ਵੀਡੀਓ ਸ਼ੇਅਰ ਕਰਿਓ ਜੇ ਚੰਗੀ ਲੱਗੀ, ਅਤੇ ਅੱਬਲ ਤਾਂ ਚੰਗੀ ਸਾਰਿਆਂ ਨੂੰ ਲੱਗੀ ਹੋਊਗੀ ਯਾਰ, ਕਿਉਂਕਿ ਆਪ ਹੀ ਦੇਖੋ ਵੀ ਬਾਈ ਜੀ ਨੇ ਕਿੰਨੀਆਂ ਦਿਲ ਖਿੱਚਵੀਆਂ ਗੱਲਾਂ ਕੀਤੀਆਂ ਬਾਈ ਜੀ ਨੇ, ਅਤੇ ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ।